ਮੁੱਕੀ ਗਈ ਹੈ, ਇੱਟ ਰਹਿਣੀ ਹੈ ਹਾਲੇ, ਇੱਟ ਮੁੱਕੀ ਗਈ ਰਹਿਣੀ ਹੈ। ਇਹ ਸਾਰੀ ਮੁਕਾਸੋ ਅੱਜ। ਅੱਛਾ, ਸਾਰੀ ਇੰਟ ਖਤਮ ਕਰਕੇ ਤਾਂ ਫਿਰ ਜਾਓਗੇ। ਹੈਂ, ਵਾਹ ਜੀ ਵਾਹ, ਵਾਹ ਜੀ ਵਾਹ, ਮਾਸ਼ਾ ਅੱਲਾ, ਬੜਾ ਕੰਮ ਕੀਤਾ ਅੱਜ ਬੱਚਿਓ, ਬੜਾ ਕੰਮ ਕੀਤਾ ਅੱਜ। ਇਹ ਵੀ ਲਾਈ ਸੱਟੀ ਸਾਰੀ ਹੈ। ਨਾ ਨਾ, ਸਹੀ ਹੈ ਨਾ, ਇਹ ਕੰਮ ਚੰਗਾ ਕੀਤਾ, ਜ਼ਬਰਦਸਤ ਹੋ ਗਿਆ। ਆਏ ਹੋਏ ਜਾਨੂ ਉਸਤਾਦ, ਜਾਨੂ ਉਸਤਾਦ ਸਾਲ ਕਰ ਰਿਹਾ ਹੈ, ਕਿਆ ਬਾਤ ਹੈ, ਬੜਾ ਕੰਮ ਕੀਤਾ ਨਹੀਂ ਜੀ ਆਹ ਲੜਕੋ ਨੇ। ਇਹ ਚੈੱਕ ਕਰੋ, ਕੱਲ੍ਹ ਤੱਕ ਬਿਲਕੁਲ ਵਹਾਂ ਪਰ ਦੀਵਾਰ ਨਹੀਂ ਥੀ, ਆਜ ਇਹਨਾਂ ਨੇ ਉਹ ਵਾਲੀ ਦੀਵਾਰ ਵੀ ਉੱਪਰ ਕਰ ਦੀ ਹੈ, ਇਹ ਵਾਲੀ ਵੀ ਆਫ ਹੋ ਗਈ ਹੈ, ਉਹ ਥੋੜ੍ਹੀ ਸੀ ਰਹਿਤੀ ਹੈ, ਉਹ ਵਾਲੀ ਮੁਕੰਮਲ ਕਰ ਰਹੇ ਹਾਂ ਅਭੀ। ਇਹ ਸਾਰੀ ਜਿਤਨੀ ਇੰਟੇ ਪੜੀ ਹੋਈ ਹੈ ਨੀਚੇ, ਇਹ ਵਾਲੀ ਹੈ, ਸਾਰੀ ਲਗਾ ਕੇ ਜਾਏਂਗੇ ਅਭੀ। ਅਭੀ ਸ਼ਾਮ ਹੋਈ ਹੈ, 4:30 ਕਾ ਟਾਈਮ ਹੈ, 5 ਵਜੇ ਤੱਕ ਇਹ ਲਗਾ ਦੇਂਗੇ ਸਾਰਾ। ਆਜ ਇਹਨਾਂ ਨੇ ਇਹ ਸਾਰਾ ਕੰਮ ਖਤਮ ਕਰਨਾ ਹੈ। ਜਨ ਥੱਕ ਤਾਂ ਨਹੀਂ ਗਿਆ? ਵਾਹ, ਮਲਕ ਸ਼ਮਸ ਉਸਤਾਦ, ਵਾਹ ਜੀ ਵਾਹ। ਹਾਂਜੀ, ਮਿਹਨਤ ਹੋਣੀਆਂ ਨਾ ਜੀ, ਕੰਮ ਸਟਾਰਟ ਹੋ ਗਿਆ ਦੁਬਾਰਾ ਰੈਸਟ ਕੇ ਬਾਅਦ। ਬੜੇ ਅਰਸੇ ਬਾਅਦ ਬਚਪਨ ਮੈਂ ਮੈਸੇਜ ਚੱਲੀਆਂ ਬੁਨਾਗਰ ਤੇ, ਆਜ ਵਹੀ ਬਚਪਨ ਵਾਲੀ ਯਾਦ ਮੈਨੇ ਤਾਜ਼ਾ ਕੀ ਹੈ। ਕੋਇਲੇ ਕੇ ਉੱਪਰ ਮੈਂ ਛੱਲੀ ਕੋ ਜੋ ਹੈ ਨਾ ਪਕਾ ਰਹਾ ਹੂੰ, ਬੜੇ ਅਰਸੇ ਕੇ ਬਾਅਦ। ਬਚਪਨ ਮੈਂ ਹਮ ਇਤਨੇ ਇਤਨੇ ਜ਼ਿਆਦਾ ਛੱਲੀਆਂ ਲੈ ਕੇ ਆਤੇ ਥੇ, ਤੋ ਮੈਨੇ ਕਿਹਾ ਚਲੋ ਬਚਪਨ ਕੀ ਯਾਦ ਤਾਜ਼ਾ ਕੀ ਜਾਏ। ਹੈਲੋ ਜੀ, ਅਸਲਾਮ ਵਾਲੇਕੁਮ, ਕਿਆ ਹਾਲ ਚਾਲ ਹੈ ਵਿਊਵਰ? ਠੀਕ ਹੈ ਜੀ, ਮੇਰਾ ਨਾਮ ਹੈਦਰਾਨ, ਆਪ ਦੇਖ ਰਹੇ ਹੋ ਅਦਨਾਨ ਸ਼ਹਿਜ਼ਾਦ ਯੂਟਿਊਬ ਚੈਨਲ। ਪਿਛਲੇ ਵਲੋਗ ਮੈਂ ਆਪਣੇ ਦੇਖਾ ਤਾ ਜੀ ਕਿ ਮੈਂ ਲੈ ਕੇ ਆਇਆ ਹੂੰ ਡਰੋਨ, ਤੋ ਆਜ ਹੈ ਦੂਸਰਾ ਦਿਨ। ਕੱਲ ਵਾਲੇ ਵਲੋਗ ਮੈਂ ਤਾਂ ਮੈਨੇ ਉਸਕੀ ਇਤਨੀ ਜ਼ਿਆਦਾ ਵੀਡੀਓ ਨਹੀਂ ਬਣਾਈ ਥੀ, ਸਿਰਫ ਉਸਕੀ ਅਨਬੋਕਸਿੰਗ ਕੀ ਥੀ ਔਰ ਜਸਟ ਇੱਕ ਟ੍ਰਾਇਲ ਲਿਆ ਥਾ। ਤੋ ਆਜ ਮੈਂ ਅਭੀ ਫਰੈਸ਼ ਹੋ ਕੇ ਜਾ ਰਹਾ ਹੂੰ ਸ਼ਹਿਰ ਆਪਣੇ ਔਰ ਆਸ ਪਾਸ ਕੇ ਕੁਛ ਇਲਾਕੋਂ ਮੈਂ, ਜਹਾਂ ਪੇ ਜਾ ਕੇ ਮੈਂ ਕੁਛ ਇਸਕੀ ਅੱਛੀ ਅੱਛੀ ਫੁਟੇਜ ਲੂੰਗਾ ਔਰ ਚੈੱਕ ਕਰੂੰਗਾ ਜੀ ਕਿ ਇਸਕਾ ਕਿਆ ਕੁਛ ਬੈਟਰੀ ਟਾਈਮਿੰਗ ਹੈ ਔਰ ਕੈਸਾ ਯੇ ਚੱਲੇ ਮੈਂ ਕੈਸਾ ਹੈ। ਆਜ ਬਹੁਤ ਅੱਛੀ ਕਮਾਲ ਕੀ ਵੀਡੀਓ ਆਨੇ ਵਾਲੀ ਹੈ ਜੀ, ਆਜ ਸਾਰਾ ਮੈਂ ਇਸਕਾ ਇੰਜਰ ਪਿੰਜਰ ਚੈੱਕ ਕਰੂੰਗਾ। ਤੋ ਸਟਾਰਟ ਕਰਤੇ ਹੈ ਜੀ ਆਜ ਕਾ ਵਲੋਗ, ਅਭੀ ਮੈਂ ਗਾ ਰਹੀ ਹੂੰ, ਅਭੀ ਯਹਾਂ ਸੇ ਨਿਕਲੂੰਗਾ, ਬਾਈਕ ਮੇਰਾ ਵੋ ਖੜਾ ਹੈ ਪਿੱਛੇ, ਅਭੀ ਯਹਾਂ ਸੇ ਨਿਕਲਤੇ ਹੈ ਔਰ ਆਪਕੋ ਵੀ ਸਾਥ ਮੈਂ ਲੈ ਕੇ ਚਲਤਾ ਹੂੰ ਜੀ। ਸਟਾਰਟ ਕਰਤੇ ਹੈ ਆਜ ਕਾ ਵਲੋਗ ਜੀ। Thank you.
तीन चार जगह से हमने शॉट्स लिए हैं ड्रोन के, और अभी एक और लोकेशन है यहाँ पे आए हुए हैं। टाइम काफ़ी हो गया था, भूख लगी थी तो बाज़ार से खाना लेके आए, अभी यहाँ बैठ के खाना खाएंगे, उसके बाद फिर इस जगह का शॉट्स लेंगे। थोड़ा सा वेट करो खाना खा के, फिर यहाँ का आपको और अच्छा व्यू दिखाता हूँ।